हाँ भी दोस्तों, अज आप लैके जाने आंगे इंग्लैंड। आप चले आंगे चंडीगढ़ तो करवाईएगी टैक्सी करवा के जावांगे दिल्ली एयरपोर्ट ते दिल्ली तो आप फ्लाइट लवांगे लंडन हीथरो दी। आओ मेरे नाल चले आप इंग्लैंड। पहुँच गए हूँ ना दिल्ली एयरपोर्ट के अंदर जाने तो पहला ਇਹ ਪਾਸਪੋਰਟ ਤੇ ਟਿਕਟ ਦੇਖਦੇ ਨੇ। ਕਈ ਵਾਰੀ ਵੀਜ਼ਾ ਵੀ ਪੁੱਛ ਲੈਂਦੇ ਨੇ ਜੇ ਤੁਹਾਨੂੰ ਵੀਜ਼ਾ ਚਾਹੀਦਾ ਤਾਂ। 12:30 ਵਜੇ ਰਾਤ ਨੂੰ ਮੋਹਾਲੀ ਤੋਂ ਨਿਕਲੇ ਸੀ ਤੇ ਹੁਣ 5:30 ਵੱਜ ਗਏ, ਦਿੱਲੀ ਪਹੁੰਚੇ 5:30 ਵਜੇ। ਤੇ ਇੱਥੇ ਤੁਸੀਂ ਪਾਉਂਡ ਵੀ ਖਰੀਦ ਸਕਦੇ ਹੋ ਜੇ ਤੁਹਾਨੂੰ ਚਾਹੀਦੇ ਨੇ ਤਾਂ। ਇਹਨਾਂ ਮਸ਼ੀਨਾਂ ਤੋਂ ਮਿਲਦੇ ਨੇ ਆਪਾਂ ਨੂੰ ਕੂਪਨ, ਵਾਈਫਾਈ ਦਾ ਪਾਸਵਰਡ। ਅਗਰ ਤੁਹਾਨੂੰ ਚਾਹੀਦਾ ਤਾਂ ਤੁਸੀਂ ਲੈ ਸਕਦੇ ਹੋ। ਤੇ ਆਪਣੀ ਫਲਾਈਟ ਹੁਣ 4 ਘੰਟੇ ਨੂੰ ਆ ਤੇ ਆਪਾਂ ਆ ਜਿਹੜੇ ਬੈਗ ਨੇ ਛੱਡ ਕੇ ਆਵਾਂਗੇ। ਇਹ 에ਅਰਲਾਈਨ ਦੇ ਕਾਊਂਟਰ ਲੱਗੇ ਹੁੰਦੇ ਆ, ਉੱਥੇ ਜਾ ਕੇ ਬੈਗ 2 ਬੈਗ 3 ਚੋਂ ਆ ਵੱਡੇ ਬੈਗ ਨੇ ਜਿਹੜੇ ਉਹ 에ਅਰਲਾਈਨ 'ਚ ਛੱਡ ਆਵਾਂਗੇ। ਅਤੇ ਆ ਜਿਹੜਾ ਉੱਤੇ ਵਾਲਾ ਬੈਗ ਹੈਗਾ ਇਹ ਆਪਣੇ ਹੱਥ 'ਚ ਰਹੂਗਾ ਜਹਾਜ਼ 'ਚ। ਅਤੇ ਬੈਗ ਛੱਡ ਕੇ ਫਿਰ ਸਿਕਿਉਰਿਟੀ ਕਲੀਅਰ ਹੋਊਗੀ, ਉੱਥੇ ਸਕੈਨ ਕਰਨਗੇ ਸਾਰਾ ਸਰੀਰ ਸਕੈਨ ਹੋਊਗਾ ਅਤੇ ਬੈਗ ਸਕੈਨ ਹੋਊਗਾ ਜਿਹੜਾ ਅੰਦਰ ਲੈ ਕੇ ਜਾਣਾ ਗਾ। ਅਤੇ ਉਦੋਂ ਬਾਅਦ ਫਿਰ ਆਪਣਾ ਗੇਟ ਲੱਗੂਗਾ ਵੀ ਜਹਾਜ਼ ਕਿਹੜੇ ਗੇਟ 'ਤੇ ਖੜੂਗਾ ਅਤੇ ਫਿਰ ਆਪਾਂ ਜਹਾਜ਼ 'ਚ ਜਾਵਾਂਗੇ। ਇਹ ਚੈੱਕ ਇਨ ਦੇ ਬੋਰਡ ਲੱਗੇ ਹੁੰਦੇ ਆ, ਤੁਸੀਂ ਇਹਨਾਂ ਤੋਂ ਦੇਖ ਸਕਦੇ ਹੋ ਵੀ ਤੁਸੀਂ ਬੈਗ ਕਿਹੜੀ ਰੋਅ 'ਚ ਜਾ ਕੇ ਛੱਡਣੇ ਨੇ ਜਾਂ ਕਿੱਥੇ ਜਾ ਕੇ ਛੱਡਣੇ ਨੇ। ਬੋਰਡਿੰਗ ਕਰਨ ਤੋਂ ਲਗਭਗ 3 ਘੰਟੇ ਪਹਿਲਾਂ ਤੁਸੀਂ ਆਪਦੇ ਬੈਗ ਡ੍ਰੌਪ ਕਰ ਸਕਦੇ ਹੋਗੇ। ਅੱਜ ਕੱਲ੍ਹ ਤਾਂ ਔਨਲਾਈਨ ਚੈੱਕ ਇਨ ਹੋ ਜਾਂਦਾ, ਪਰ ਜੇ ਤੁਸੀਂ ਔਨਲਾਈਨ ਚੈੱਕ ਇਨ ਨਹੀਂ ਕੀਤਾ ਤਾਂ ਜਦੋਂ ਤੁਸੀਂ ਬੈਗ ਡ੍ਰੌਪ ਕਰਦੇ ਹੋ ਤੁਹਾਨੂੰ ਚੈੱਕ ਇਨ ਵੀ ਕਰ ਦਿੰਦੇ ਆ ਅਤੇ ਤੁਹਾਨੂੰ ਬੋਰਡਿੰਗ ਪਾਸ ਵੀ ਇਸ਼ੂ ਕੀਤਾ ਜਾਂਦਾ ਉੱਥੇ। ਅਤੇ ਬੈਗ ਛੱਡਣ ਤੋਂ ਬਾਅਦ ਕਰਨੀ ਹੁੰਦੀ ਆ ਆਪਾਂ ਸਿਕਿਉਰਿਟੀ ਕਲੀਅਰ। ਅਤੇ ਇੱਥੇ ਚੈੱਕ ਕਰਦੇ ਆ ਵੀ ਆਪਣੇ ਕੋਲ ਕੋਈ ਡੇਂਜਰਸ ਚੀਜ਼ ਤਾਂ ਨਹੀਂ, ਕੋਈ ਤਿੱਖੀ ਚੀਜ਼ ਤਾਂ ਨਹੀਂ, ਕੋਈ ਐਕਸਪਲੋਸਿਵ ਤਾਂ ਨਹੀਂ ਗਾ, ਅਤੇ ਕੋਈ ਆਪਣੇ ਕੋਲ ਹਥਿਆਰ ਤਾਂ ਨਹੀਂ ਗਾ, ਜਾਂ ਫਿਰ ਕੋਈ ਹੋਰ ਇਹੋ ਜਿਹੀ ਚੀਜ਼ ਜਿਹੜੀ ਆਪਾਂ ਨੂੰ ਅਲਾਉਡ ਨਹੀਂ ਹੈਗੀ ਏਅਰਲਾਈਨ 'ਤੇ। ਅਤੇ ਉਰੇ ਇਹ ਜ਼ਿਆਦਾਤਰ ਜੈਕਟ ਵਗੈਰਾ, ਬੈਲਟ, ਸ਼ੂਜ਼ ਸਭ ਕੁਛ ਲਾਉਣ ਨੂੰ ਕਹਿੰਦੇ ਨੇਗੇ। ਅਤੇ ਸਾਰੇ ਜਿਹੜੇ ਇਲੈਕਟ੍ਰੋਨਿਕਸ ਚੀਜ਼ਾਂ ਹੁੰਦੀਆਂ ਇਹਨਾਂ ਕੋਲ ਡੱਬੇ ਜਿਹੇ ਹੁੰਦੇ ਆ, ਕੱਢ ਕੇ ਕਹਿੰਦੇ ਆ ਡੱਬਿਆਂ 'ਚ ਪਾਓ। ਅਤੇ ਫਿਰ ਜਦੋਂ ਆਪਾਂ ਉਹਨਾਂ ਨੂੰ ਡੱਬਿਆਂ 'ਚ ਪਾਉਂਦੇ ਹਾਂ ਅਤੇ ਫਿਰ ਉਹ ਮਸ਼ੀਨ ਵਿੱਚੋਂ ਦੀ ਸਕੈਨ ਹੋ ਕੇ ਜਾਂਦੀਆਂ ਨੇਗੀਆਂ। ਸਿਕਿਉਰਿਟੀ ਚੈੱਕਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਡਿਊਟੀ ਫਰੀ ਵਿੱਚ। ਅਤੇ ਉਰੇ ਤੁਸੀਂ ਕਰ ਸਕਦੇ ਹੋ ਸ਼ੋਪਿੰਗ, ਪਰਫਿਊਮ ਵਗੈਰਾ ਲੈ ਸਕਦੇ ਹੋ, ਗਿਫਟਸ ਵਗੈਰਾ ਲੈ ਸਕਦੇ ਹੋ, ਜਾਂ ਫਿਰ ਸ਼ਰਾਬ ਵਗੈਰਾ ਲੈ ਸਕਦੇ ਹੋ। ਜ਼ਿਆਦਾਤਰ ਡਿਊਟੀ ਫਰੀ 'ਚ ਤੁਹਾਨੂੰ ਥੋੜ੍ਹੀਆਂ ਸਸਤੀਆਂ ਚੀਜ਼ਾਂ ਮਿਲ ਜਾਂਦੀਆਂ ਕਿਉਂਕਿ ਉਰੇ ਸਟੇਟ ਟੈਕਸ ਆ ਉਹ ਲਾਗੂ ਨਹੀਂ ਹੁੰਦਾ। ਏਅਰਪੋਰਟ 'ਤੇ ਅੱਡ-ਅੱਡ ਜਹਾਜ਼ ਅੱਡ-ਅੱਡ ਗੇਟਾਂ ਤੋਂ ਉੱਡਦੇ ਨੇ। ਕਈ ਵਾਰੀ ਤਾਂ ਆਪਣਾ ਗੇਟ ਨੰਬਰ ਆਪਣੇ ਬੋਰਡਿੰਗ ਪਾਸ 'ਤੇ ਹੀ ਲੱਗਿਆ ਹੁੰਦਾ,
ਪਰ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਹੜੇ ਜਹਾਜ਼ ਨੇ ਕਿੱਥੋਂ ਉੱਡਣਾ, ਤੇ ਫਿਰ ਉਹ ਜਿਹੜੀ ਜਾਣਕਾਰੀ ਆ ਉਹ ਬਾਅਦ 'ਚ ਆਉਂਦੀ ਆ। ਤੁਸੀਂ ਚੈੱਕ ਕਰ ਸਕਦੇ ਹੋ ਵੇਟਿੰਗ ਏਰੀਏ 'ਚ ਬੋਰਡ ਲੱਗੇ ਹੁੰਦੇ ਆ, ਉਹਨਾਂ ਬੋਰਡਾਂ 'ਤੇ ਫਲਾਈਟ ਦੇ ਸਾਹਮਣੇ ਗੇਟ ਨੰਬਰ ਲਿਖਿਆ ਹੁੰਦਾ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਜਹਾਜ਼ ਕਿਹੜੇ ਗੇਟ ਤੋਂ ਉੱਡੂਗਾ। ਜਿਵੇਂ ਆਪਾਂ ਉਰੇ ਦੇਖ ਸਕਦੇ ਹਾਂ ਆਪਣੀ ਫਲਾਈਟ ਗੇਟ ਨੰਬਰ 17 ਤੋਂ ਜਾਊਗੀ। And now I'd like to welcome our Group 8 customers. Hello everyone, lovely to see you. और अब हम अपने ग्रुप 8 के यात्रियों का स्वागत करना चाहते हैं। There we go, from this side. Thank you so much. Have a nice day. Please continue. Thank you. Are you all right? Morning. Morning. Thank you. Yourself? Cheers. Thank you. ਟਿਕਟ ਦੇ ਉੱਤੇ ਤੁਹਾਡੀ ਸੀਟ ਨੰਬਰ ਲਿਖੀ ਹੁੰਦੀ ਹੈ, ਤੇ ਜਦੋਂ ਤੁਸੀਂ ਇੱਕ ਵਾਰੀ ਆਪਣੀ ਸੀਟ ਤੇ ਬੈਠ ਜਾਓ, ਸੀਟ ਤੇ ਕਈ ਚੀਜ਼ਾਂ ਪਈਆਂ ਹੁੰਦੀਆਂ ਪਹਿਲਾਂ ਹੀ, ਜਿਵੇਂ ਉਰੇ ਆਪਣੇ ਕੋਲੇ ਹੈਗਾ ਗਾ ਇੱਕ ਪਾਣੀ ਦੀ ਬੋਤਲ, ਇੱਕ ਛੋਟਾ ਜਿਹਾ ਸਿਰਹਾਣਾ ਤੇ ਇੱਕ ਚਾਦਰ। हमारी आज की उड़ान का समय लगभग 9 घंटे और 3 मिनट है। हम शीघ्र ही अपनी निःशुल्क ड्रिंक सेवा शुरू करने जा रहे हैं और इसमें बियर, वाइन, स्पिरिट्स, जूसेस और सॉफ्ट ड्रिंक्स उपलब्ध हैं। इसके तुरंत बाद हम मुख्य भोजन परोसेंगे। उसके बाद हम आपको चाय और कॉफी भी परोसेंगे। लैंडिंग से लगभग 1.5 घंटा पहले हम आपको हल्का नाश्ता परोसेंगे। ਰਿਫਰੈਸ਼ਮੈਂਟਸ ਲਈ ਪਹਿਲਾਂ ਇਹਨਾਂ ਨੇ ਦਿੱਤਾ ਸਨੈਕਸ ਤੇ ਇੱਕ ਡਰਿੰਕ। ਤੇ ਉਸ ਤੋਂ ਬਾਅਦ ਮੇਨ ਮੀਲ 'ਚ ਆਇਆ ਚਾਵਲ, ਰੋਟੀ, ਦਹੀਂ ਭੱਲੇ, ਡਰਿੰਕ ਤੇ ਵੈਜੀਟੇਰੀਅਨ ਤੇ ਨੌਨ ਵੈਜੀਟੇਰੀਅਨ ਦੀ ਆਪਸ਼ਨ ਕੁਝ ਵੀ ਲੈ ਸਕਦੇ ਹੋ। ਤੇ ਫਿਰ ਘੰਟੇ ਕੁ ਬਾਅਦ ਇਹਨਾਂ ਨੇ ਸਰਵ ਕੀਤੀ ਹੌਟ ਡਰਿੰਕ, ਕੌਫੀ, ਚਾਹ ਜਾਂ ਜੂਸ ਜਾਂ ਕੋਈ ਵੀ ਡਰਿੰਕ ਲੈ ਸਕਦੇ ਹੋ ਤੁਸੀਂ। ਤੇ ਇਹ ਆ ਕਿ ਜਹਾਜ਼ ਦੀ ਟਾਇਲਟ,
ਬੜੀ ਭੀੜੀ ਜੀ ਹੁੰਦੀ ਹੈ ਤੇ ਮੈਨੂੰ ਹਜੇ ਵੀ ਯਾਦ ਆ ਪਹਿਲੀ ਵਾਰੀ ਜਦੋਂ ਮੈਂ ਫਲੱਸ਼ ਕੀਤੀ ਲੱਗਿਆ ਜਿਵੇਂ ਸਾਰਾ ਜਹਾਜ਼ ਹੀ ਥੱਲੇ ਆ ਗਿਆ ਹੁੰਦਾ। ਤੇ ਲੈਂਡ ਹੋਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਇਹਨਾਂ ਨੇ ਸਰਵ ਕੀਤੇ ਥੋੜੇ ਬ੍ਰੈਡ ਤੇ ਨਾਲ ਡਰਿੰਕ। ਤੇ ਸਾਨੂੰ ਅੱਧਾ ਘੰਟਾ ਲੈਂਡ ਕਰਦਿਆਂ ਨੂੰ ਲੱਗ ਗਿਆ। ਕਈ ਵਾਰੀ ਰਨਵੇ ਫ੍ਰੀ ਨਹੀਂ ਹੁੰਦਾ ਤੇ ਫਿਰ ਜਹਾਜ਼ ਗੇੜੇ ਦਿੰਦਾ ਰਹਿੰਦਾ। ਇਹ ਦੇਖੋ ਜਿਵੇਂ ਤੁਹਾਨੂੰ ਦਿਖਾਇਆ ਮੈਂ, ਤੇ ਜਹਾਜ਼ 3-4 ਗੇੜੇ ਦਿੱਤੇ ਜਹਾਜ਼ ਨੇ ਤੇ ਫਿਰ ਰਨਵੇ ਫ੍ਰੀ ਹੋਇਆ ਤੇ ਫਿਰ ਲੈਂਡ ਕੀਤੇ। नमस्कार, लंदन हीथ्रो में आपका स्वागत है। धन्यवाद। Cheers, thank you. ਤੇ 9-9.5 ਘੰਟੇ ਦੀ ਫਲਾਈਟ ਬਾਅਦ ਹੁਣ ਆਪਾਂ ਲੈਂਡ ਕਰ ਗਏ ਹੀਥਰੋ 에ਅਰਪੋਰਟ ਲੰਡਨ। ਇਸ ਟਾਈਮ ਤਾਂ ਮੈਂ ਬਿਲਕੁਲ ਥੱਕ ਗਿਆ ਸੀ। 19-20 ਘੰਟੇ ਹੋ ਗਏ ਸੀ ਮੈਨੂੰ ਘਰੋਂ ਨਿਕਲੇ ਨੂੰ। ਹੁਣ ਆਪਾਂ ਪਾਸਪੋਰਟ ਕੰਟਰੋਲ 'ਚ ਜਾਵਾਂਗੇ। ਜੇ ਤੁਹਾਡੇ ਕੋਲ ਇੰਗਲੈਂਡ ਜਾਂ ਯੂਰਪ ਦਾ ਪਾਸਪੋਰਟ ਹੈਗਾ ਗਾ ਫਿਰ ਤੁਹਾਨੂੰ ਫਾਸਟ ਟਰੈਕ ਵਿੱਚ ਦੀ ਕੱਢ ਦਿੰਦੇ ਆ। ਤੇ ਜੇ ਤੁਹਾਡੇ ਕੋਲ ਇੰਡੀਆ ਜਾਂ ਕਿਸੇ ਹੋਰ ਦੇਸ਼ ਦਾ ਪਾਸਪੋਰਟ ਹੈਗਾ ਤੇ ਫਿਰ ਤੁਹਾਨੂੰ ਥੋੜੀ ਜਿਹੀ ਲੰਬੀ ਲਾਈਨ 'ਚ ਲੱਗਣਾ ਪੈਂਦਾ ਗਾ। ਉੱਥੇ ਕਈ ਵਾਰੀ ਜ਼ਿਆਦਾ ਟਾਈਮ ਲੱਗ ਸਕਦਾ ਜੇ ਲਾਈਨ ਲੰਬੀ ਹੋਵੇ ਤਾਂ। ਤੇ ਪਾਸਪੋਰਟ ਕੰਟਰੋਲ ਤੋਂ ਬਾਅਦ ਆਪਾਂ ਲਵਾਂਗੇ ਆਪਣਾ ਬੈਗ, ਚੱਕਾਂਗੇ ਆਪਣਾ ਸਮਾਨ ਤੇ ਜਾਵਾਂਗੇ ਫਿਰ ਟ੍ਰੇਨ ਵੱਲ। ਬਾਹਰ ਜਾਣ ਤੋਂ ਪਹਿਲਾਂ ਜੇ ਤੁਸੀਂ ਕਸਟਮਸ 'ਚ ਕੁਝ ਡਿਕਲੇਅਰ ਕਰਨਾ ਤਾਂ ਹੁਣ ਕਰੋਗੇ ਇਸ ਪੁਆਇੰਟ ਤੇ। ਤੇ ਜਦੋਂ ਆਪਾਂ ਬਾਹਰ ਜਾਂਦੇ ਆ, ਬਾਹਰ ਨਿਕਲਣ ਤੋਂ ਪਹਿਲਾਂ ਇੱਕ ਉਰੇ ਛੋਟਾ ਜਿਹਾ ਡਿਊਟੀ ਫ੍ਰੀ ਆਉਂਦਾ ਤੇ ਇਹ ਬਹੁਤ ਹੀ ਛੋਟਾ ਜਿਹਾ ਡਿਊਟੀ ਫ੍ਰੀ ਆ। ਜੇ ਤੁਸੀਂ ਹੀਥਰੋ ਤੋਂ ਚੜ੍ਹ ਰਹੇ ਹੋ ਫਲਾਈਟ ਫਿਰ ਤੁਹਾਨੂੰ ਬਹੁਤ ਵੱਡਾ ਡਿਊਟੀ ਫ੍ਰੀ ਮਿਲੂਗਾ। ਤੇ ਜੀ ਹੁਣ ਆ ਗਏ ਆਪਾਂ 에ਅਰਪੋਰਟ ਤੋਂ ਲਗਭਗ ਬਾਹਰ। ਜੇ ਤੁਹਾਨੂੰ ਕੋਈ ਲੈਣ ਲਈ ਜਾਂ ਪਿਕ ਕਰਨ ਲਈ ਕੋਈ ਟੈਕਸੀ ਡਰਾਈਵਰ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਆ ਰਿਹਾ ਤਾਂ ਤੁਹਾਨੂੰ ਉਰੇ ਮਿਲੂਗਾ। ਪਰ ਜੇ ਤੁਹਾਨੂੰ ਕੋਈ ਲੈਣ ਨਹੀਂ ਆ ਰਿਹਾ ਫਿਰ ਤੁਹਾਨੂੰ ਅੰਡਰਗਰਾਊਂਡ ਟ੍ਰੇਨ, ਬੱਸਾਂ ਜਾਂ ਟੈਕਸੀਆਂ ਬਾਹਰੋਂ ਮਿਲ ਜਾਂਦੀਆਂ ਉਰੋਂ। ਆਪਾਂ ਜਾ ਰਹੇ ਹਾਂ ਹੁਣ ਅੰਡਰਗਰਾਊਂਡ ਵੱਲ। ਲਓ ਜੀ ਪਹੁੰਚ ਗਏ ਆਪਾਂ ਇੰਗਲੈਂਡ, ਲੰਡਨ ਪਹੁੰਚ ਗਏ ਆਪਾਂ। ਚੰਡੀਗੜ੍ਹ ਤੋਂ ਤੁਰੇ ਸੀਗੇ ਤੇ ਚੰਡੀਗੜ੍ਹ ਤੋਂ ਮਤਲਬ ਦਿੱਲੀ ਦੇ ਜਾਣ ਤੇ 5 ਘੰਟੇ ਲੱਗ ਗਏ ਤੇ 3 ਘੰਟੇ ਫਲਾਈਟ 'ਚ ਪਹਿਲਾਂ ਜਾਣਾ ਪਿਆ ਸੀਗਾ ਫਲਾਈਟ ਤੋਂ। ਤੇ 9 ਘੰਟੇ ਦੀ ਫਲਾਈਟ ਸੀ ਤੇ 2 ਘੰਟੇ ਹੀਥਰੋ 에ਅਰਪੋਰਟ ਤੇ ਲੱਗ ਗਏ ਆਪਾਂ ਨੂੰ ਬਾਹਰ ਨਿਕਲਦੇ। ਤੇ ਕੁੱਲ ਮਿਲਾ ਕੇ ਇੰਨਾ ਟਾਈਮ ਲੱਗ ਗਿਆ ਆਪਾਂ ਨੂੰ, ਇੰਨੇ ਘੰਟੇ ਲੱਗ ਜਾਂਦੇ ਆ। ਪਰ ਜੇ ਆਪਾਂ ਦੇਖੀਏ, ਜੇ ਤੁਸੀਂ ਦਿੱਲੀ ਤੋਂ ਦੇਖੋ ਤਾਂ ਤੁਹਾਨੂੰ ਮਤਲਬ 3 ਘੰਟੇ ਪਹਿਲਾਂ ਫਲਾਈਟ ਤੋਂ ਆਉਣਾ ਪਊਗਾ ਤੇ 9 ਘੰਟੇ ਦੀ ਫਲਾਈਟ ਹੋਊਗੀ ਤੇ 9 ਤੇ 3 12 ਤੇ 1-2 ਘੰਟੇ ਹੋਰ ਲਾ ਲਓ ਤੇ 14 ਕੁ ਘੰਟੇ ਲੱਗ ਜਾਂਦੇ ਆਪਾਂ ਨੂੰ ਦਿੱਲੀ ਤੋਂ। ਚਲੋ ਠੀਕ ਆ ਜੀ, ਮਿਲਦੇ ਆਪਾਂ ਅਗਲੇ ਵੀਡੀਓ 'ਚ।